हलचल टीवी न्यूज। सत्ता का नशा ऐसा कि वड्डियां वड्डियां दे पैर हवा च पवा दिंदा है, जिसकी ताजा मिसाल एक बार फिर देखने को मिली है हलका पट्टी तो। विधायक हलका हरमिंदर सिंह गिल ने SHO नु सत श्री अकाल ना बुलाने ते उसकी झाड़ लगा दिती। पूरी घटना की ऑडियो वायरल होने तो बाद विधायक साहब ने अपने फेसबुक पेज से इसकी सफाई दिती है। पर इस मामले उत्ते नित राय हलका संगरूर दे लोक सभा ते आम आदमी पार्टी दे भगवंत मान हरमिंदर सिंह गिल दे अस्तीफे की मांग की है। दोस्तों सियाने कहते हैं कि पावर पैसा ते हथियार जो भी यह तिने गलत हथ चले जाए तो यह मिसयूज होंगे ने, इन की गलत वरतों होंगी है जो कि समाज लिए खतरनाक हो जाती है। अक्सर तुसी कांग्रेस के मंत्रियों दी या MLA दियां अफसरां दी झाड़ झंब कर दें या गालां कढ़ दें आडियो जिहड़ियां वायरल होंदियां सुनते रहने। कदे फाजिलका दा MLA कहिंदा एक लेडी SHO नूं कि मैं तेरा जुली बिस्तरा गोल करा दूंगा, तू किहड़ा इत्थे रब बन गई। तो कदे कोई मंत्री कहिंदा SP नूं DSP नूं कि तैनूं सस्पेंड करा दूंगा, तेरी हिम्मत किवें हुई, तेरी जुरत किवें हुई इदां बोलण दी जां मेरा काम रोकण दी। तां हुण जिहड़ी लेटेस्ट आडियो वायरल हो रही है वह MLA पट्टी हरमिंदर गिल जी दी, जिहड़े कि उन्होंने हल्के दे विच इक थाणा पैंदा हरीके पत्तन, उत्थे कोई SHO ने नवां चार्ज संभालिया। तो MLA साहब बिल्कुल राजिया वाली फीलिंग लैके जिमें पुराने जमाने राजे जिहड़े सी वह दरबार लाउंदे सी, उत्थे दरबारी झुकदे सी, वह सलाम करदे आउंदे सी, वह फीलिंग दे नाल SHO साहब नूं कह रहे ने कि तीन दिन हो गए तैनूं ज्वाइन कीते नूं, तू हजे तक मेरे दरबार च हाजरी क्यों नहीं लवाई, तू मैनूं सत श्री अकाल क्यों नहीं बुलाई। MLA साहब ये लोकतंत्र है, लोगों द्वारा चुने हुए लोग जिहड़े ने नुमाइंदे वो जे इदां करनगे राजिया वाली फीलिंगां लैणगे तां फिर लोग जिहड़े ने वो अगली बार जिहड़ा पत्ता साफ करन च भी टाइम नहीं लाउंदे। पहला तुसीं वो आडियो सुनो जिहदे विच SHO नूं किस तरह मतलब झिड़किया जा रहा है इस गल करके कि तू परसों चौथे दा आया कि हजे तक तू मैनूं फोन क्यों नहीं कीता जी मैं हाजिर हो गया तुहाडे दरबार च छोटे वीर MLA की पावर होंगी बुद्धू नी MLA तुरे फिर जिसे मर्जी SHO लग जाए जिसे मर्जी चौकी इंचार्ज लग जाओ बुद्धू नी जी MLA पाकिस्तान चले गया मेनू कर्ती गल की टेलीफोन किया किन्ने MLA ने पत्ती हल्के दमान तो टिक तू मैं दस अपने की समझता तू ਜਿਹੜਾ ਕੰਮ ਕਰਦਾ ਤੂੰ ਰੋਕ ਦਿੰਦਾ ਉਹਨੂੰ ਕੰਮ ਨੀ ਕਰਨਾ ਆ ਨੀ ਕਰਨਾ ਕਿਉਂ ਨੀ ਕਰਨਾ ਕੀ ਤੇਰਾ ਮਤਲਬ ਬਣਦਾ ਨਹੀਂ ਸਰ ਇਹੋ ਜਿਹੀ ਤਾਂ ਕੋਈ ਗੱਲ ਨਹੀਂ ਇਹ ਪਲਵੀਰ ਸਿੰਘ ਖਾਨਕਰ ਨੂੰ ਮੈਂ ਕੰਮ ਕਿਹਾ ਹੈ देखिया दोस्तों एक पासे तां पंजाब पुलिस जिहड़ी है मैं भी हरजीत सिंह हां दे नाल मुहिम चलाउंदी है
ਆਪਣੀਆਂ ਫੋਰਸ ਦਾ ਜਿਹੜਾ ਹੌਸਲਾ ਵਧਾਉਣ ਵਾਸਤੇ ਰੈੱਡ ਕਾਰਪੇਟ ਵਿਛਾ ਕੇ ਉਹ ਜਿਹੜਾ ਮੁੰਡਾ ਹਰਜੀਤ ਸਿੰਘ ਸੀ ਉਹਨੂੰ ਹਸਪਤਾਲ ਦੇ ਵਿੱਚੋਂ ਰਿਸੀਵ ਕੀਤਾ ਜਾ ਰਿਹਾ DGP ਦੁਆਰਾ। ਅਤੇ ਦੂਜੇ ਪਾਸੇ ਕਾਂਗਰਸ ਦੇ MLA ਸੱਤਾ ਦੇ ਨਸ਼ੇ 'ਚ ਇਸ ਤਰ੍ਹਾਂ ਬੇਇੱਜ਼ਤੀਆਂ ਕਰ ਰਿਹਾ ਅਫਸਰਾਂ ਦੀਆਂ, SHO ਦੀਆਂ ਜਾਂ ਜਿਹੜੇ ਵੀ ਅਫਸਰ ਹੈਗੇ ਨੇ। ਸੋ ਆਮ ਆਦਮੀ ਪਾਰਟੀ ਵੱਲੋਂ ਸਖ਼ਤ ਸ਼ਬਦਾਂ 'ਚ ਨਿੰਦਿਆ ਕਰਦੀ ਅਤੇ ਹਰਮਿੰਦਰ ਸਿੰਘ ਗਿੱਲ ਉੱਤੇ ਪੁਲਿਸ ਜਿਹੜੇ ਮੁਲਾਜ਼ਮ ਨੂੰ ਡਿਊਟੀ ਦੌਰਾਨ ਪਹਿਲਾਂ ਸਰਕਾਰੀ ਡਿਊਟੀ 'ਚ ਵਿਘਨ ਪਾਉਣ ਦਾ ਅਤੇ ਧਮਕੀ ਦੇਣ ਦਾ ਪਰਚਾ ਦਰਜ ਹੋਣਾ ਚਾਹੀਦਾ, FIR ਹੋਣੀ ਚਾਹੀਦੀ। ਕੈਪਟਨ ਸਾਹਿਬ ਤੁਸੀਂ ਫੌਜ ਦੇ ਕੈਪਟਨ ਰਹੇ ਹੋ, ਕੋਈ ਡਿਸਿਪਲਨ ਹੁੰਦਾ ਫੋਰਸਾਂ 'ਚ? ਫੋਰਸ ਡਿਸਿਪਲਨ ਨਾਲ ਚੱਲਦੀ ਹੈ। ਜੇ ਇਸ ਤਰ੍ਹਾਂ ਫੋਰਸ ਨੂੰ ਡੀਮੋਰਲਾਈਜ਼ ਕਰੀ ਜਾਓਗੇ ਫਿਰ ਮੈਂ ਵੀ ਹਰਜੀਤ ਸਿੰਘ ਹਾਂ ਦੀ ਮੁਹਿੰਮ ਜਿਹੜੀ ਹੈ ਉਹਦਾ ਕੋਈ ਫਾਇਦਾ ਨਹੀਂ। ਅਤੇ ਹੁਣ ਚਲਾ ਲਏ ਫਿਰ ਹੁਣ ਪੰਜਾਬ ਪੁਲਿਸ ਕੀ ਇਹ ਮੁਹਿੰਮ ਚਲਾਊਗੀ ਕਿ ਮੈਂ ਵੀ MLA ਹਾਂ ਜਾਂ ਮੈਂ ਵੀ ਹਰਮਿੰਦਰ ਸਿੰਘ ਗਿੱਲ ਹਾਂ? ਹੁਣ ਉਹਨੂੰ ਵੀ ਰੈੱਡ ਕਾਰਪੇਟ ਵਿਛਾ ਦਿਓ ਹੁਣ ਜਦੋਂ ਘਰੋਂ ਬਾਹਰ ਨਿਕਲੂਗਾ ਉਹ। ਉਲਟਾ ਹਰਮਿੰਦਰ ਸਿੰਘ ਗਿੱਲ ਫੇਸਬੁੱਕ 'ਤੇ ਸਫਾਈ ਦਿੰਦਾ ਕਹਿ ਰਿਹਾ ਜੇ ਹਲਕੇ ਦੇ ਚੁਣੇ ਹੋਏ ਵਿਧਾਇਕਾਂ ਦੇ ਫੋਨ ਉਸ ਹਲਕੇ ਦੇ ਜਿਹੜੇ SHO ਨੇ ਉਹ ਰਿਕਾਰਡ ਕਰਕੇ ਇੱਦਾਂ ਫੇਸਬੁੱਕ 'ਤੇ ਪਾਉਣਗੇ ਤਾਂ ਫਿਰ ਲੋਕਾਂ ਦੇ ਕੰਮ ਕਿਵੇਂ ਕਰਾਵਾਂਗੇ? ਕੀ ਗੱਲ ਦੋ ਨੰਬਰ ਦੇ ਕੰਮ ਨੇ ਜੀ? ਕੋਈ ਤੁਹਾਨੂੰ ਡਰ ਲੱਗਦਾ ਕੋਈ ਗਲਤ ਕੰਮ ਕਰਵਾ ਰਹੇ ਹੋ ਇਹਦਾ ਮਤਲਬ? ਤਾਂ ਫਿਰ ਸੋ ਮੈਂ ਵੀ 9 ਹਲਕਿਆਂ ਨੂੰ ਰੀਪ੍ਰਜੈਂਟ ਕਰਦਾ ਜੀ, ਹਰਮਿੰਦਰ ਸਿੰਘ ਗਿੱਲ ਜੀ 9 ਹਲਕਿਆਂ ਨੂੰ ਰੀਪ੍ਰਜੈਂਟ ਕਰਦਾ ਇੱਕ MP ਪੰਜਾਬ 'ਚ। ਅਤੇ ਮੇਰੀ ਹਰ ਰੋਜ਼ ਅਫਸਰਾਂ ਨਾਲ ਗੱਲ ਹੁੰਦੀ ਰਹਿੰਦੀ ਹੈ, ਮੈਂ ਤਾਂ ਕਦੇ ਮੁਨਸ਼ੀ ਨੂੰ ਵੀ ਇਸ ਤਰ੍ਹਾਂ ਨਹੀਂ ਬੋਲਿਆ। ਜੇ ਇੱਜ਼ਤ ਕਰਾਉਣੀ ਹੈ ਤਾਂ ਇੱਜ਼ਤ ਕਰਨੀ ਵੀ ਸਿੱਖੋ, ਠੀਕ ਹੈ ਨਾ? ਸੋ ਇਸ ਕਰਕੇ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਵੈਸੇ ਨੈਤਿਕਤਾ ਤਾਂ ਇੱਧਰ ਤਾਂ ਕੀ ਨੈਤਿਕਤਾ ਦੀ ਉਮੀਦ ਕਰਦੇ ਹਾਂ, ਜੇ ਨੈਤਿਕਤਾ ਹੁੰਦੀ ਤਾਂ ਇਹ MLA ਜਿਹੜਾ SHO ਨਾਲ ਤਮੀਜ਼ ਨਾਲ ਗੱਲ ਕਰ ਲੈਂਦਾ। ਸੋ ਇੱਧਰ ਤਾਂ ਨੈਤਿਕਤਾ ਦੀ ਮੈਨੂੰ ਕੋਈ ਉਮੀਦ ਨਹੀਂ। ਕੈਪਟਨ ਸਾਹਿਬ ਤੁਸੀਂ MLA ਦੇ ਪ੍ਰਧਾਨ ਹੋ, ਤੁਸੀਂ ਸਰਕਾਰ ਦੇ ਵਿੱਚੋਂ ਮੁੱਖ ਮੰਤਰੀ ਹੋ, ਇਮੀਡੀਏਟਲੀ ਇਹਦਾ ਅਸਤੀਫਾ ਦਿਓ ਪੱਟੀ ਦੇ MLA ਦਾ। ਹੁਣ ਜੇ ਤੁਸੀਂ ਉਸ ਮਤਲਬ SHO ਦੀ ਬਦਲੀ ਕਰਤੀ ਜਾਂ ਫਿਰ ਜਿਵੇਂ ਉਹ ਕਹਿ ਰਿਹਾ ਕਿ ਇਹਦੀ ਜਾਂਚ ਹੋਣੀ ਚਾਹੀਦੀ ਹੈ ਕਿ ਉਹਨੇ ਮੇਰਾ ਫੋਨ ਰਿਕਾਰਡ ਕਿਉਂ ਕੀਤਾ ਅਤੇ ਫੇਸਬੁੱਕ 'ਤੇ ਕਿਉਂ ਪਾਇਆ, ਜਿਵੇਂ ਫਿਰ ਤੁਸੀਂ ਫਾਜ਼ਿਲਕਾ ਵਾਲੀ SHO ਜਿਹੜੀ ਲੇਡੀ ਸੀ ਉਹਦੀ ਬਦਲੀ ਕਰਤੀ ਸੀ, ਫਿਰ ਜੇ ਇਹਦੀ ਬਦਲੀ ਕਰਤੀ ਫਿਰ ਪੁਲਿਸ ਜਿਹੜੀ ਹੈ ਕਿਰਪਾ ਕਰਕੇ ਫਿਰ ਮੈਂ ਵੀ ਹਰਜੀਤ ਸਿੰਘ ਹਾਂ ਜਾਂ ਜਿਹੜੀਆਂ ਉਹ ਮੁਹਿੰਮਾਂ ਚਲਾਉਂਦੇ ਹੋ ਉਹਦਾ ਕੋਈ ਫਾਇਦਾ ਨਹੀਂ ਹੈਗਾ। ਸੋ ਇਸ ਕਰਕੇ ਬਾਕੀ ਫੋਰਸ ਦਾ ਹੌਸਲਾ ਵਧਾਉਣ ਵਾਸਤੇ ਹਰਮਿੰਦਰ ਸਿੰਘ ਗਿੱਲ 'ਤੇ ਡਿਊਟੀ ਦੌਰਾਨ ਵਿਘਨ ਪਾਉਣ ਦਾ ਅਤੇ ਧਮਕੀ ਦੇਣ ਦਾ ਪਰਚਾ ਦਰਜ ਹੋਣਾ ਚਾਹੀਦਾ ਅਤੇ ਇਮੀਡੀਏਟਲੀ MLA ਦੇ ਅਹੁਦੇ ਤੋਂ ਅਸਤੀਫਾ ਲੈ ਲੈਣਾ ਚਾਹੀਦਾ। ਕੈਪਟਨ ਸਾਹਿਬ ਨੂੰ ਇਹੀ ਬੇਨਤੀ ਕਰਦਾ ਮੈਂ ਤਾਂ ਕਿ ਅੱਗੇ ਤੋਂ ਕੋਈ ਕਿਸੇ ਵੀ ਲੈਵਲ ਦੇ ਅਫਸਰ ਨੂੰ ਜਿਹੜਾ ਉਹ ਕੋਈ ਧਮਕਾਉਣ ਦੀ ਜਾਂ ਇਸ ਤਰ੍ਹਾਂ ਮੰਦੀ ਸ਼ਬਦਾਵਲੀ ਵਰਤਣ ਦੀ ਹਿੰਮਤ ਨਾ ਕਰ ਸਕੇ।